ਉਹ ਇਹਨਾਂ ਨੇ ਥਾਪੀ ਮਾਰ ਕੇ ਉਹਨਾਂ ਨੂੰ ਰੋੜਦੇ ਨੇ ਸਾਨੂੰ ਰੋੜਤਾ। ਇਹਦੇ ਤੇ ਉਹ ਫਿਕਸ ਨੇ ਜਿਹੜੀ ਇਹਨੇ ਜਦੋਂ 1988 ਜਦੋਂ ਹੜ੍ਹ ਆਏ ਨੇ ਉਦੋਂ ਇਹਦਾ ਲੈਵਲ 1680 ਫੁੱਟ ਸੀਗਾ, ਇਹਨਾਂ ਨੇ 85 ਫੁੱਟ ਤੱਕ ਭਰ ਲਿਆ ਸੀ। ਜਨਰੇਸ਼ਨ ਦੇ ਮਾਰੇ ਨੇ ਵੀ ਅਸੀਂ ਬਿਜਲੀ ਬਹੁਤੀ ਬਣਾਉਣੀ ਹੈ, ਸਮਝੋ ਕਿ ਨਹੀਂ। ਅੱਛਾ, ਉਹ ਟੁੱਟਣ ਤੱਕ ਚੱਲ ਗਿਆ। ਇਹਨਾਂ ਨੂੰ ਫਟਾਫਟ ਇਹਨਾਂ ਨੇ ਜਿਹੜੀ ਆ ਮਤਲਬ ਕਿਉਂ ਕੀਤਾ ਕਿਵੇਂ ਨਾ ਕੀਤਾ ਉਹਦੀਆਂ ਬੜੀਆਂ ਕੰਟਰੋਵਰਸੀਜ਼ ਨੇ, ਸਮਝਦਾ ਕਿ ਨਹੀਂ। ਮੈंने ਜਾਣ ਕੇ ਕੀਤਾ, ਜਾਣ ਕੇ ਭਰਿਆ ਸੀ। ਜਿਵੇਂ ਐਤਕੀ ਵੀ ਹੈਗੀਆਂ ਨੇ, ਐਤਕੀ ਵੀ ਇੱਕ ਲੈਫਟੀਨੈਂਟ ਜਨਰਲ ਕਹਿੰਦਾ ਵੀ ਅਸੀਂ ਡੈਮਾਂ ਨੂੰ ਭਰ ਕੇ ਅਸੀਂ ਇਹ ਪਾਣੀ ਛੱਡਣਾ ਤੇ ਅਸੀਂ ਉਹਨਾਂ ਨੂੰ ਜਿਹੜੀ ਆ ਨਾ ਦੂਜੇ ਉਹਨਾਂ ਨੂੰ ਪਾਕਿਸਤਾਨ ਉਹਨਾਂ ਨੂੰ ਰੋੜ ਦੇਣਾ ਪਾਰ ਵਾਲਿਆਂ ਨੂੰ। ਅੱਛਾ, ਹੁਣ ਪਾਣੀ ਉੱਡ ਕੇ ਤਾਂ ਜਾਣਾ ਨਹੀਂ ਹੈ, ਪਾਣੀ ਤਾਂ ਸਾਡੇ ਵਿੱਚੋਂ ਦੀ ਲੰਘਣਾ ਨਾ ਜੀ, ਇਸ ਪੰਜਾਬ ਦੇ ਵਿੱਚ ਦੀ। ਉਹ ਇਹਨਾਂ ਨੇ ਥਾਪੀ ਮਾਰ ਕੇ ਉਹਨਾਂ ਨੂੰ ਰੋੜਦੇ ਨੇ ਸਾਨੂੰ ਰੋੜਤਾ। ਹੁਣ ਕਈ ਗੱਲਾਂ ਨੇ, ਇੱਕ ਤਾਂ ਇਹ ਹੈ ਕਿ ਡੈਮ ਦਾ ਸੇਫਟੀ ਪ੍ਰੋਟੋਕੋਲ ਨਹੀਂ ਫਾਲੋ ਕਰ ਰਹੇ।